स्टूडेंट्स गुड आफ्टरनून, आई एम हनीश बंसल, आई एम योर बिजनेस स्टडी लैक्चरर। तो स्टूडेंट्स अज का आप जोड़ा चैप्टर कर रहे हैं बिजनेस इनवायरमेंट कर रहे हैं, प्लस टू की क्लास प्लस टू कमर्स बिजनेस स्टडी जिदा थर्ड चैप्टर है जिदा नाम है बिजनेस इनवायरमेंट। वो एक टॉपिक कर रहे हैं आप द फ्यूचर ऑफ न्यू इकोनॉमिक पॉलिसी 1991। इस तो पहले आप ठीक है टॉपिक्स कर चुके बिजनेस इनवायरमेंट दे मीनिंग, ठीक है फीचरस, उस तो बाद अपने डिमेंशनस कंपोनेंट्स विच इंटरनल ते एक्सटर्नल इनवायरमेंट ते इंपोर्टेंस कीतियां सीगियां। और तुहानू प्लेलिस्ट दे विच जाके तुहानू मेरी वीडियोज़ मिल जाएगियां। ठीक है स्टूडेंट्स, हुण अज दी क्लास है फीचर ऑफ न्यू इकोनॉमिक पॉलिसी 1991। ठीक है देखो स्टूडेंट्स ध्यान नाल, यह फीचर्स की ने गए फीचर्स दे विच जड़ी न्यू इकोनॉमिक पॉलिसी 1991 बनी। पहला हिस्ट्री बैकग्राउंड की है, हिस्ट्री बैकग्राउंड यह है कि अपनी 1947 तो लैके 1990 तक अपनी अर्थव्यवस्था इन्नी ज़्यादा डाउन हो चुकी सी या आप कंगाली दे रास्ते दे विच आ गए सीगे। तो फिर उस तो बाद अपनी अर्थव्यवस्था नूं सुधारन वास्ते 1991 न्यू इकोनॉमिक पॉलिसी 1991 बनाई गई तां जो अपनी अर्थव्यवस्था सुधर सके। उदों इह तीन मेजर कंपोनेंट्स लियांदे गए सीगे जिहदा नाम है लिबरलाइजेशन प्राइवेटाइजेशन ते ग्लोबलाइजेशन। यह तीन नाम ने गए लिबरलाइजेशन प्राइवेटाइजेशन ते ग्लोबलाइजेशन। ठीक है लिबरलाइजेशन लियांदा गया, लिबरलाइजेशन क्यों लियांदा गया देखो, लिबरलाइजेशन रेफर टू एंड ऑफ लाइसेंस कोटा एंड मैनी मोर रिस्ट्रिक्शन एंड कंट्रोल वेयर विच वेयर वर पुट ऑन इंडस्ट्री बिफोर 1991। इंडियन कंपनीज गोट लिबरलाइजेशन इन द फॉलोइंग वे, एबोलिशन ऑफ लाइसेंस एक्सेप्ट इन फ्यू, नो रिस्ट्रिक्शन ऑन एक्सपेंशन और कंट्रैक्शन ऑफ बिजनेस एक्टिविटी, रिडक्शन ऑफ टैक्स रेट एंड लिफ्टिंग ऑफ अननेसेसरी कंट्रोल ओवर द इकोनॉमी, लिबरलाइजेशन इन इम्पोर्ट एक्सपोर्ट, ईजी एंड सिंप्लीफिकेशन द प्रोसीजर टू अट्रैक्ट फॉरन कैपिटल इन इंडिया, फ्रीडम इन मूवमेंट ऑफ गुड्स एंड सर्विस, फ्रीडम इन फिक्सिंग द प्राइज ऑफ गुड्स एंड सर्विस। ये लिबरलाइजेशन कंसैप्ट लिया गया, इन्हें मैं तुम्हें दसदा कहते लिबरलाइजेशन के जोड़ा लाइसेंस है वह लाइसेंस का की कर दिता गया, एंड कर दिता गया। हूँ कोई भी बंदा बिजनेस चला सकता है, ठीक है और लाइसेंस बहुत ही ज़्यादा घट कर दिते गए, बहुत ही रेयर बिजनेस ने जिते लाइसेंस की लड़ पी है। तो हूँ अपना बिजनेस कोई भी एक्सपेंड कर सकता है, बहुत मतलब टैक्स रेट घटा दिते गए, इंपोर्ट एक्सपोर्ट कर सकते, फॉरन इन्वेस्टमेंट सिंपल कर दी गई तो जो व्यापार करना आसान हो, गुड्स के सर्विस की मूवमेंट फ्री कर दी गई कि अच्छा आसानी नाल गुड्स की मूवमेंट कर सकते आप, ठीक है प्राइस फिक्स कर सकते आप गुड्स के सर्विसिज का। इकोनॉमिक पॉलिसी 1991 लिबरलाइजेशन के कंसैप्ट लिया गया सी। अगे आंदा प्राइवेटाइजेशन, प्राइवेटाइजेशन रेफर टू गिविंग ग्रेटर रोल टू प्राइवेट सैक्टर एंड रिड्यूसिंग द रोल ऑफ पब्लिक सैक्टर, टू एग्जीक्यूट पॉलिसी ऑफ प्राइवेटाइजेशन गवर्नमेंट टुक द फॉलोइंग स्टैप्स। कहिंदे प्राइवेटाइजेशन कंसैप्ट लिया गया सी, पहला तो तुहानू पता है कि जड़ा भी 1947 तो लैके 1990 दे विच जिन्ना भी सिस्टम हुंदा सीगा सारा गवर्नमेंट दे अधीन हुंदा सी, प्राइवेट कंपनियां उहदे विच इन्नियां नहीं हुंदियां सीगियां, जिस करके सारा कुछ जो भी काम करदा हुंदा सीगा गवर्नमेंट दे अधीन हुंदा सीगा, इसलिए प्राइवेट सैक्टर लियांदे गए। कहिंदे पब्लिक सैक्टर ने अपना सारा काम प्राइवेट सैक्टर च ट्रांसफर कर लिया। ठीक है BIFR मतलब बोर्ड ऑफ इंडस्ट्रियल फाइनेंशियल रिकनस्ट्रक्शन, जिहड़ी कंपनियां बहुत ज़्यादा लॉस चल रही ने गया तो वह कंपनियों नूं उच्चा चुकन वास्ते और कंपनी नूं ठीक करन वास्ते प्राइवेट सैक्टर दा हेल्प लती गई। तो प्राइवेट सैक्टर ने अपना जिहड़ा शेयर है वह पब्लिक सैक्टर तो घट रखिया, बट 52% शेयर गवर्नमेंट ने अपने कोल रखिया। ठीक है बट जिहड़ा प्राइवेट सैक्टर है वह इन्ना ज़्यादा लार्ज मात्रा विच हो गया कि मतलब हुण गवर्नमेंट दे अधीन सारा कुछ इन्ना ज़्यादातर आप जिहड़ा प्रोसैस है वह प्राइवेट सैक्टर दे कोल ही करन लग पाए। ठीक है तो हुण जिन्नी भी पावर्स ने गियां गवर्नमेंट ने, बस एक दो तीन डिपार्टमेंट ने जो गवर्नमेंट ने अपने को रखे हुए ने, रेलवेज डिफेंस ते डाक सर्विस, तो यह सारिया चीज़ा गवर्नमेंट चाहती है, बाकी सारी प्राइवेट सैक्टर के आलमोस्ट हो चुके हैं। ग्लोबलाइजेशन का कंसैप्ट की आया, कहते ग्लोबलाइजेशन का मतलब हूँ
ਕਿ ਆਪਾਂ ਦੂਸਰੇ ਦੇਸ਼ਾਂ ਨਾਲ ਆਸਾਨੀ ਨਾਲ ਵਪਾਰ ਕਰ ਸਕਦੇ ਹਾਂ। ਇਟ ਰੈਫਰਸ ਟੂ ਇੰਟੀਗ੍ਰੇਸ਼ਨ ਆਫ ਵੇਰੀਅਸ ਇਕੋਨਮੀ ਆਫ ਗੁੱਡ ਵਰਲਡ ਟਿਲ 1991 ਇੰਡੀਅਨ ਗਵਰਨਮੈਂਟ ਵਾਜ ਫੋਲੋਇੰਗ ਸਟ੍ਰਿਕਟ ਪੋਲਿਸੀ ਇਨ ਰਿਗਾਰਡਿੰਗ ਇੰਪੋਰਟ ਐਂਡ ਫੋਰਨ ਇਨਵੈਸਟਮੈਂਟ ਇਨ ਰਿਗਾਰਡ ਟੂ ਲਾਇਸੈਂਸ ਆਫ ਇੰਪੋਰਟ ਟੈਰਿਫ ਐਂਡ ਰਿਸਟ੍ਰਿਕਸ਼ਨ ਬਟ ਆਫਟਰ ਨਿਊ ਪੋਲਿਸੀ ਗਵਰਮੈਂਟ ਅਡੋਪਟ ਪੋਲਿਸੀ ਆਫ ਗਲੋਬਲਾਈਜੇਸ਼ਨ। ਕਹਿੰਦੇ ਹੁਣ ਪਹਿਲਾਂ ਕੀ ਹੁੰਦਾ ਸੀ, ਆਪਾਂ ਫੋਰਨ ਦੇ ਲੋਕਾਂ ਨਾਲ ਵਪਾਰ ਨਹੀਂ ਕਰਦੇ ਸੀਗੇ, ਫਿਰ ਆਪਾਂ ਜਦੋਂ ਆਪਣੇ ਲੋਕ ਆਪਣੇ ਦੇਸ਼ ਦੇ ਵਿੱਚ ਪੈਸੇ ਦੀ ਅਰਥ ਵਿਵਸਥਾ ਜਿਹੜੀ ਹੈ ਕਮੀ ਹੋਣ ਲੱਗ ਪਈ, ਤਾਂ ਆਪਾਂ ਫਿਰ ਆਪਾਂ ਨੇ ਇੰਪੋਰਟ ਐਕਸਪੋਰਟ ਦਾ ਵਪਾਰ ਕਰਨਾ ਚਾਲੂ ਕੀਤਾ ਤਾਂ ਜੋ ਆਪਣੇ ਦੇਸ਼ ਦੇ ਵਿੱਚ ਪੈਸਾ ਆਏ, ਤਾਂ ਇਹ ਗਲੋਬਲਾਈਜੇਸ਼ਨ ਦੇ ਕੰਸੈਪਟ ਨਾਲ ਹੀ ਪੋਸੀਬਲ ਹੋ ਪਾਇਆ। ਤਾਂ ਸਟੂਡੈਂਟਸ ਸਾਨੂੰ ਕਲੀਅਰ ਹੋ ਗਿਆ ਹੋਣਾ ਇਸ ਟੋਪਿਕ ਨੂੰ। ਅੱਗੇ ਦੇਖੋ ਸਟੂਡੈਂਟਸ, ਇੰਪੈਕਟ ਆਫ ਚੇਂਜਸ ਇਨ ਇਕਨੋਮਿਕ ਪੋਲਿਸੀ ਔਨ ਦਾ ਬਿਜ਼ਨਸ ਔਰ ਇਫੈਕਟ ਆਫ ਲਿਬਰਲਾਈਜੇਸ਼ਨ ਐਂਡ ਗਲੋਬਲਾਈਜੇਸ਼ਨ। ਕਹਿੰਦੇ ਇੰਪੈਕਟ ਕੀ ਪਏ ਇਕਨੋਮਿਕ ਪੋਲਿਸੀ ਚੇਂਜ ਹੋਣ 'ਤੇ ਜਿਦ ਲਿਬਰਲਾਈਜੇਸ਼ਨ ਦੇ ਗਲੋਬਲਾਈਜੇਸ਼ਨ ਨਾਲ ਕੀ ਇਫੈਕਟ ਪਿਆ। ਕਹਿੰਦੇ ਹੁਣ ਜੇ ਲਿਬਰਲਾਈਜੇਸ਼ਨ ਅਤੇ ਗਲੋਬਲਾਈਜੇਸ਼ਨ ਦਾ ਕੰਸੈਪਟ ਆ ਗਿਆ ਤਾਂ ਇਹਦੇ ਨਾਲ ਇਫੈਕਟ ਕੀ ਪਿਆ ਇਕਨੋਮਿਕ ਪੋਲਿਸੀ 'ਚ। ਕੰਪੀਟੀਸ਼ਨ ਇਨਕਰੀਜ਼ ਹੋ ਗਿਆ, ਹੁਣ ਬਹੁਤ ਸਾਰੇ ਪਰਸਨ ਆਪਣੇ ਵਪਾਰ ਕਰਨ ਲੱਗ ਗਏ ਇੰਡੀਆ ਦੇ ਵਿੱਚ। ਪਹਿਲਾਂ ਤਾਂ ਤੁਹਾਨੂੰ ਪਤਾ ਸਾਰਾ ਕੁਝ ਗੌਰਮੈਂਟ ਦੇ ਅੰਡਰ ਹੁੰਦਾ ਸੀਗਾ, ਹੁਣ ਬਹੁਤ ਸਾਰੇ ਪਰਸਨ ਵਪਾਰ ਕਰਨ ਲੱਗ ਗਏ। ਜਦੋਂ ਵਪਾਰ ਕਰਨ ਲੱਗ ਗਏ ਇੱਕੋ ਹੀ ਪ੍ਰੋਡਕਟ ਦੇ, ਬਹੁਤ ਸਾਰੇ ਪਰਸਨ ਵਪਾਰ ਕਰਨ ਲੱਗ ਗਏ, ਜਿਹਦੇ ਨਾਲ ਕੰਪੀਟੀਸ਼ਨ ਕੀ ਹੋਇਆ, ਇਨਕਰੀਜ਼ ਹੋਇਆ। ਠੀਕ ਹੈ, ਅੱਗੇ ਕੀ ਆ ਜਾਂਦਾ, ਇਹ ਪੁਆਇੰਟ ਤਾਂ ਤੁਹਾਨੂੰ ਕਲੀਅਰ ਹੋ ਗਿਆ ਹੋਗਾ। ਹੁਣ ਇੱਕੋ ਹੀ ਪ੍ਰੋਡਕਟ ਦੇ ਬਹੁਤ ਸਾਰੇ ਪਰਸਨ ਸੈਲਰ ਹੋ ਗਏ। ਟੈਕਨੋਲੋਜੀ ਬਾਰ ਬਾਰ ਬਦਲਦੀ ਆ ਕਿਉਂਕਿ ਕੰਪੀਟੀਸ਼ਨ ਹਾਈ ਲੈਵਲ ਦਾ ਹੁੰਦਾ। ਮੋਰ ਡਿਮਾਂਡਿੰਗ ਕਸਟਮਰ, ਹੁਣ ਤੁਹਾਨੂੰ ਪਤਾ ਹੈ ਕਸਟਮਰ ਦੀ ਡਿਮਾਂਡ ਵੀ ਜ਼ਿਆਦਾ ਇਨਕਰੀਜ਼ ਹੋ ਗਈ ਕਿਉਂਕਿ ਕਸਟਮਰ ਨੂੰ ਇੱਕ ਚੀਜ਼ ਯੂਜ਼ ਕਰਨ ਤੋਂ ਬਾਅਦ ਫਿਰ ਉਹਨੂੰ ਹਰ ਚੀਜ਼ ਨਵੀਂ ਚਾਹੀਦੀ ਹੈ। ਤਾਂ ਹੁਣ ਕੰਪੀਟੀਸ਼ਨ ਇੰਨਾ ਹਾਈ ਲੈਵਲ ਦਾ ਹੋ ਚੁੱਕਾ ਹੈ ਕਿ ਕੰਪਨੀਆਂ ਨਵਾਂ ਪ੍ਰੋਡਕਟ ਤਿਆਰ ਕਰਦੀ ਹੈ, ਜਿਹੜਾ ਪੁਰਾਣੇ ਪ੍ਰੋਡਕਟ ਦੀ ਵੈਲਿਊ ਫਿਰ ਘਟਣ ਲੱਗਦੀ ਹੈ ਮਾਰਕੀਟ ਦੇ ਵਿੱਚ, ਨਵੇਂ ਪ੍ਰੋਡਕਟ ਦੀ ਡਿਮਾਂਡ ਜ਼ਿਆਦਾ ਹੋ ਜਾਂਦੀ ਹੈ। ਇਹ ਕਸਟਮਰ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ ਇਹ ਜਿਹੜੀ ਵੀ ਪੋਲਿਸੀਆਂ ਹੈ ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਜਿਸ ਵਜ੍ਹਾ ਨਾਲ ਹੁਣ ਇਹ ਕਸਟਮਰ ਦੀ ਡਿਮਾਂਡ ਪਹਿਲਾਂ ਇੰਨੀਆਂ ਜ਼ਿਆਦਾ ਨਹੀਂ ਹੁੰਦੀਆਂ ਸੀ ਕਿਉਂਕਿ ਕਸਟਮਰ ਨੂੰ ਪਤਾ ਸੀਗਾ ਕਿ ਕੰਪੀਟੀਟਰ ਇੰਨੇ ਨਹੀਂ ਹੈਗੇ, ਉਸ ਚੀਜ਼ਾਂ ਇੰਨੀਆਂ ਨਹੀਂ ਬਣਦੀਆਂ ਸੀਗੀਆਂ, ਇਸ ਲਈ ਉਹਨਾਂ ਦੀ ਡਿਮਾਂਡ ਇੰਨੀ ਨਹੀਂ ਹੁੰਦੀ ਸੀ। ਹੁਣ ਡਿਮਾਂਡ ਹਾਈ ਲੈਵਲ 'ਤੇ ਕਿਉਂ ਹੈ, ਕਿਉਂਕਿ ਕੰਪਨੀਆਂ ਬਹੁਤ ਹੋ ਚੁੱਕੀਆਂ ਅਤੇ ਆਪਸ 'ਚ ਇੱਕ ਦੂਸਰੇ ਨੂੰ ਕੰਪੀਟੀਸ਼ਨ ਦਿੰਦੀਆਂ ਨੇ, ਜਿਸ ਨਾਲ ਕਸਟਮਰ ਦੀ ਡਿਮਾਂਡ ਵੀ ਕੀ ਹੈ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਦੇਖੋ ਸਟੂਡੈਂਟਸ, ਥਰਡ ਪੁਆਇੰਟ ਹੈ ਰੈਪਿਡਲੀ ਚੇਂਜਿੰਗ ਇੱਕ ਟੈਕਨੋਲੋਜੀਕਲ ਇਨਵਾਇਰਮੈਂਟ। ਤੁਹਾਨੂੰ ਪਤਾ ਬਾਰ ਬਾਰ ਟੈਕਨੋਲੋਜੀ ਚੇਂਜ ਹੁੰਦੀ ਹੈ, ਤੁਹਾਨੂੰ ਪਤਾ ਹੁਣ ਕੰਪੀਟੀਸ਼ਨ ਵਰਲਡ ਵਾਈਡ ਹੋ ਚੁੱਕਾ ਹੈ, ਗਲੋਬਲਾਈਜੇਸ਼ਨ ਦੇ ਕਾਰਨ ਵਰਲਡ ਵਾਈਡ ਕੰਪੀਟੀਸ਼ਨ ਹੋ ਚੁੱਕਾ ਹੈ। ਇੱਕ ਹੁਣ ਆਸਾਨੀ ਨਾਲ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਤੱਕ ਪ੍ਰੋਡਕਟ ਨੂੰ ਪਹੁੰਚਾ ਸਕਦੇ ਹਾਂ। ਕਸਟਮਰ ਦੀ ਡਿਮਾਂਡ ਇੰਨੀ ਹਾਈ ਲੈਵਲ ਦੀ ਹੋ ਚੁੱਕੀ ਹੈ ਕਿ ਉਹਨੂੰ ਹਰ ਟਾਈਮ ਨਵੀਂ ਨਵੀਂ ਟੈਕਨੋਲੋਜੀ ਚਾਹੀਦੀ ਹੈ ਆਪਦੀ ਲਿਵਿੰਗ ਸੁਵਿਧਾ ਜਾਂ ਉਹ ਆਪਣੇ ਸੁਵਿਧਾ ਵਾਸਤੇ, ਤਾਂ ਜੋ ਆਪਣੇ ਕੰਮ ਨੂੰ ਫਾਸਟ ਕਰ ਸਕਣ। ਤਾਂ ਇਹ ਟੈਕਨੋਲੋਜੀ ਉਹਨਾਂ ਨੂੰ ਇਨਵਾਇਰਮੈਂਟ ਰੈਪਿਡਲੀ ਬਾਰ ਬਾਰ ਚੇਂਜ ਹੁੰਦੀ ਹੈ, ਜਿਸ ਵਜ੍ਹਾ ਨਾਲ ਇਹ ਚੇਂਜ ਲਿਬਰਲਾਈਜੇਸ਼ਨ ਅਤੇ ਗਲੋਬਲਾਈਜੇਸ਼ਨ ਦੇ ਨਾਲ ਟੈਕਨੋਲੋਜੀ ਬਾਰ ਬਾਰ ਚੇਂਜ ਹੋਣ ਨਾਲ ਵੀ ਇਫੈਕਟ ਪਿਆ ਹੈ। ਨੈਸੈਸਿਟੀ ਫੋਰ ਚੇਂਜ, ਕਹਿੰਦੇ ਹੁਣ 1991 ਤੋਂ ਪਹਿਲਾਂ ਕੋਈ ਚੇਂਜ ਨਹੀਂ ਆਉਂਦਾ ਸੀ ਕਿਉਂਕਿ ਸਾਰੇ ਗੌਰਮੈਂਟ ਦੇ ਅਧੀਨ ਕੰਮ ਚੱਲਦੇ ਸੀ। 1991 ਤੋਂ ਬਾਅਦ ਬਹੁਤ ਮੇਜਰ ਚੇਂਜਸ ਆਉਂਦੀਆਂ ਰਹੀਆਂ, ਚੇਂਜ ਦੀ ਜ਼ਰੂਰਤ ਵੀ ਸੀ ਟਾਈਮ ਟੂ ਟਾਈਮ, ਕਿਉਂਕਿ ਆਪਣਾ ਜੇਕਰ ਆਪਾਂ ਵਰਲਡ ਵਾਈਡ ਲੋਕਾਂ ਦੇਸ਼ਾਂ ਨਾਲ ਬਣੇ ਰਹਿਣਾ, ਕੰਪੀਟੀਸ਼ਨ 'ਚ ਬਣੇ ਰਹਿਣਾ, ਤਾਂ ਆਪਾਂ ਨੂੰ ਚੇਂਜ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਚੇਂਜਸ ਨਾਲ ਹੀ ਆਪਾਂ ਆਪਣੀ ਕੰਪੀਟੀਸ਼ਨ 'ਚ ਬਣੇ ਰਹਾਂਗੇ, ਨਹੀਂ ਤਾਂ ਅਦਰਵਾਈਜ਼ ਆਪਾਂ ਪਿਛੜ ਜਾਵਾਂਗੇ। ਅੱਗੇ ਆ ਜਾਂਦਾ ਨੀਡ ਫੋਰ ਡਿਵੈਲਪਿੰਗ ਹਿਊਮਨ ਰਿਸੋਰਸ। ਕਹਿੰਦੇ ਬਿਫੋਰ 1991 ਇੰਡੀਆ ਇੰਟਰਪ੍ਰਾਈਜ ਵਰ ਮੈਨੇਜਡ ਬਾਏ ਇਨਐਡੂਕੇਟਲੀ ਟ੍ਰੇਨਡ ਪਰਸਨਲ, ਨਿਊ ਮਾਰਕੀਟ ਕੰਡੀਸ਼ਨ ਰਿਕੁਆਇਰ ਪੀਪਲ ਵਿਦ ਹਾਇਰ ਕੰਪੀਟੈਂਸ ਸਕਿੱਲ ਐਂਡ ਟ੍ਰੇਨਿੰਗ, ਹੈਂਸ ਇੰਡੀਆ ਕੰਪਨੀ ਫੈਲਟ ਦਾ ਨੀਡ ਟੂ ਡਿਵੈਲਪ ਦੇਅਰ ਹਿਊਮਨ ਸਕਿੱਲਸ। ਕਹਿੰਦੇ ਹੁਣ ਆਪਾਂ ਨੂੰ ਪਤਾ ਹੈ ਕਿ 1991 ਤੋਂ ਪਹਿਲਾਂ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਸੀ, ਪਰ ਹੁਣ ਆ ਬਾਰ ਬਾਰ ਕੰਪੀਟੀਸ਼ਨ ਵਧਣ ਨਾਲ ਆਪਾਂ ਨੂੰ ਇੰਪਲੋਈ ਨੂੰ ਟ੍ਰੇਨ ਕਰਨਾ ਪੈਂਦਾ, ਨਵੀਂ ਨਵੀਂ ਟੈਕਨੋਲੋਜੀ ਆਉਂਦੀ ਆ ਉਹਨੂੰ ਬਾਰੇ ਦੱਸਣਾ ਪੈਂਦਾ, ਸਮਝਾਉਣਾ ਪੈਂਦਾ, ਇਸ ਨਾਲ ਹਿਊਮਨ ਸਕਿੱਲਸ ਵੀ ਕੀ ਹੁੰਦੀਆਂ ਨੇ ਵੱਧਦੀਆਂ ਨੇਗੀਆਂ,
ਅਤੇ ਹੁਣ ਇਹ ਆਪਾਂ ਨੂੰ ਜ਼ਰੂਰਤ ਹੋ ਚੁੱਕੀ ਹੈ ਕਿ ਹੁਣ ਜਿਹੜੇ ਆਪਣੇ ਇੰਪਲੋਈਜ਼ ਨੇ ਉਹਨਾਂ ਨੂੰ ਬਾਰ ਬਾਰ ਟ੍ਰੇਨ ਕਰਨਾ, ਕਿਉਂਕਿ ਜੇਕਰ ਉਹ ਟ੍ਰੇਨ ਕਰਾਂਗੇ ਤਾਂ ਹੀ ਉਹ ਮਾਰਕੀਟ, ਫਿਰ ਹੀ ਉਹ ਆਪਣੇ ਮਾਰਕੀਟ 'ਚ ਕੰਮ ਕਰ ਪਾਉਣਗੇ, ਆਪਣੇ ਕੰਪੀਟੀਟਰ ਨਾਲ ਕੰਪੀਟੀਸ਼ਨ ਲੜ ਪਾਉਣਗੇ, ਅਦਰਵਾਈਜ਼ ਨਹੀਂ ਹੋ ਪਾਏਗਾ। ਅੱਗੇ ਆਉਂਦਾ ਮਾਰਕੀਟ ਓਰੀਐਂਟੇਸ਼ਨ, ਕਹਿੰਦੇ ਅਰਲੀਅਰ ਫਰਮ ਵਰ ਫੋਲੋਇੰਗ ਸੈਲਿੰਗ ਕੰਸੈਪਟ ਪ੍ਰੋਡਿਊਸ ਫਸਟ ਐਂਡ ਦੈਨ ਗੋ ਟੂ ਮਾਰਕੀਟ, ਬਟ ਨਾਓ ਕੰਪਨੀ ਫੋਲੋ ਮਾਰਕੀਟਿੰਗ ਕੰਸੈਪਟ। ਪਹਿਲਾਂ ਕੀ ਹੁੰਦਾ, ਸੈਲਿੰਗ ਕੰਸੈਪਟ ਹੁੰਦਾ ਸੀਗਾ, ਹੁਣ ਹੋ ਗਿਆ ਮਾਰਕੀਟਿੰਗ ਕੰਸੈਪਟ। ਪਹਿਲਾਂ ਕੀ ਹੁੰਦਾ, ਪਲੈਨਿੰਗ ਪ੍ਰੋਸੀਜਰ ਔਨ ਦਾ ਬੇਸ ਆਫ ਮਾਰਕੀਟ ਰਿਸਰਚ ਨੀਡ ਐਂਡ ਵਾਂਟ ਟੂ ਕਸਟਮਰ। ਪਹਿਲਾਂ ਕੀ ਹੁੰਦਾ ਸੀ, ਸੈਲਿੰਗ ਕੰਸੈਪਟ ਹੁੰਦਾ ਸੀਗਾ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਆਪਾਂ ਪ੍ਰੋਡਿਊਸ ਕਰਦੇ ਸੀ ਅਤੇ ਫਿਰ ਮਾਰਕੀਟ 'ਚ ਉਤਾਰਦੇ ਸੀ, ਫਿਰ ਜਾ ਕੇ ਕਿਤੇ ਚੀਜ਼ਾਂ ਵਿਕਦੀਆਂ ਸੀ। ਹੁਣ ਕਸਟਮਰ ਦੀਆਂ ਨੀਡ ਵਾਂਟ ਰਿਸਰਚ ਕੀਤੀਆਂ ਜਾਂਦੀਆਂ ਨੇ, ਉਸ ਮੁਤਾਬਿਕ ਹੀ ਪ੍ਰੋਡਕਟ ਨੂੰ ਬਣਾਇਆ ਜਾਂਦਾ ਹੈ। ਅੱਗੇ ਆਉਂਦਾ ਲੋਸ ਆਫ ਬਜਟਰੀ ਸਪੋਰਟ ਟੂ ਪਬਲਿਕ ਸੈਕਟਰ। ਪ੍ਰਾਇਰ ਟੂ 1991 ਆਲ ਦਾ ਲੋਸਿਸ ਆਫ ਪਬਲਿਕ ਸੈਕਟਰ ਵਰ ਯੂਜ਼ ਟੂ ਬੀ ਮੇਡ ਗੁੱਡ ਬਾਏ ਗਵਰਨਮੈਂਟ ਬਾਏ ਸੈਂਕਸ਼ਨਿੰਗ ਸਪੈਸ਼ਲ ਫੰਡ ਫਰੋਮ ਬਜਟ, ਬਟ ਟੂਡੇ ਦਾ ਪਬਲਿਕ ਸੈਕਟਰ ਹੈਵ ਟੂ ਸਰਵਾਈਵ ਐਂਡ ਗਰੋ ਬਾਏ ਯੂਟੀਲਾਈਜ਼ਿੰਗ ਦੇਅਰ ਰਿਸੋਰਸਿਸ ਐਫੀਸ਼ੈਂਟਲੀ, ਅਦਰਵਾਈਜ਼ ਦੇਅਰ enterprise have to face disinvestment. On the whole of the policy of liberalization, globalization, privatization have brought positive impact on Indian business and industry. They have become more customer focused and have started giving importance to customer satisfaction. And the loss of budgetary support to public sector. ਹੁਣ ਕੀ ਹੁੰਦਾ ਸੀਗਾ, ਪਹਿਲਾਂ ਚੀਜ਼ ਬਣਦੀ ਸੀ ਮੋਨੋਪੋਲੀ ਸਿਸਟਮ ਹੁੰਦਾ ਸੀਗਾ, ਬਸ ਚੀਜ਼ਾਂ ਲੋਕਾਂ ਨੂੰ ਵੇਚ ਦਿੱਤੀਆਂ ਜਾਂਦੀਆਂ ਸੀ, ਉਹਦੇ ਵਿੱਚ ਇਹ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਜਾਂਦਾ ਸੀਗਾ ਕਿ ਕਸਟਮਰ ਉਹ ਪ੍ਰੋਡਕਟ ਤੋਂ ਸੈਟਿਸਫਾਈ ਹੈ ਜਾਂ ਨਹੀਂ ਹੈ। ਠੀਕ ਹੈ, ਹੁਣ ਦਿਸ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਪ੍ਰਾਈਵੇਟ ਸੈਕਟਰ ਲਿਬਰਲਾਈਜੇਸ਼ਨ ਗਲੋਬਲਾਈਜੇਸ਼ਨ ਆਉਣ ਦੇ ਕਾਰਨ ਪੋਜ਼ਿਟਿਵ ਇੰਪੈਕਟ ਪਿਆ, ਹੁਣ ਆਪਾਂ ਕਸਟਮਰ 'ਤੇ ਫੋਕਸ ਕਰਨ ਲੱਗ ਪਏ, ਕਸਟਮਰ ਦੀ ਨੀਡ ਦੇਖਣ ਲੱਗ ਪਏ, ਅਤੇ ਆਪਾਂ ਨੂੰ ਕਸਟਮਰ 'ਤੇ ਸੈਟਿਸਫੈਕਸ਼ਨ ਦਾ ਪਤਾ ਲੱਗਦਾ ਕਿ ਹਾਂ ਆਪਣੇ ਪ੍ਰੋਡਕਟ ਨੂੰ ਯੂਜ਼ ਕਰਨ ਤੋਂ ਬਾਅਦ ਕਸਟਮਰ ਉਸ ਪ੍ਰੋਡਕਟ ਦੇ ਉੱਤੇ ਸੈਟਿਸਫਾਈ ਹੈ ਜਾਂ ਨਹੀਂ ਹੈ, ਅਤੇ ਆਪਾਂ ਨੂੰ ਇਸ ਚੀਜ਼ ਤੋਂ ਪਤਾ ਲੱਗਣ ਲੱਗ ਗਿਆ। ਅੱਗੇ ਆਉਂਦਾ ਐਕਸਪੋਰਟ ਏ ਮੈਟਰ ਆਫ ਸਰਵਾਈਵਲ। ਦਾ ਇੰਡੀਅਨ ਬਿਜ਼ਨਸ ਵਾਜ ਫੇਸਿੰਗ ਗਲੋਬਲ ਕੰਪੀਟੀਸ਼ਨ ਐਂਡ ਦਾ ਨਿਊ ਟ੍ਰੇਡ ਪੋਲਿਸੀ ਮੇਡ ਦਾ ਐਕਸਟਰਨਲ ਟ੍ਰੇਡ ਵੈਰੀ ਲਿਬਰਲ। ਐਜ ਏ ਰਿਜ਼ਲਟ ਟੂ ਅਰਨ ਮੋਰ ਫੋਰਨ ਐਕਸਚੇਂਜ, ਮੈਨੀ ਇੰਡੀਅਨ ਕੰਪਨੀ ਜੁਆਇੰਡ ਦਾ ਐਕਸਪੋਰਟ ਬਿਜ਼ਨਸ ਐਂਡ ਗੋਟ ਲੋਟ ਆਫ ਸਕਸੈਸ ਇਨ ਦੈਟ। ਮੈਨੀ ਕੰਪਨੀ ਇਨਕਰੀਜ਼ ਦੇਅਰ ਟਰਨਓਵਰ ਮੋਰ ਦੈਨ ਡਬਲ ਬਾਏ ਸਟਾਰਟਿੰਗ ਐਕਸਪੋਰਟ ਡਿਵੀਜ਼ਨ। ਕਹਿੰਦੇ ਐਕਸਪੋਰਟ ਏ ਮੈਟਰ ਸਰਵਾਈਵਲ, ਕਹਿੰਦੇ ਇਹਦੇ ਨਾਲ ਕੀ ਹੋਣ ਲੱਗ ਗਿਆ, ਆਪਣੀ ਗਲੋਬਲ ਕੰਪੀਟੀਸ਼ਨ ਹੋਣ ਕਰਕੇ ਆਪਣੀ ਜਿਹੜੀ ਪੋਲਿਸੀਆਂ ਵੀ ਬਹੁਤ ਜ਼ਿਆਦਾ ਵਾਈਡ ਲੈਵਲ 'ਤੇ ਚੇਂਜ ਹੋਈਆਂ ਨੇ। ਆਪਾਂ ਨੂੰ ਜਿਹੜੇ ਹੁਣ ਆਪਾਂ ਐਕਸਪੋਰਟ ਕਰ ਸਕਦੇ ਹਾਂ, ਹੁਣ ਆਪਾਂ ਪਹਿਲਾਂ ਕੀ ਸੀਗਾ, ਜਦੋਂ ਕੋਈ ਆਪਣੇ ਦੇਸ਼ 'ਚ ਚੀਜ਼ ਬਣਦੀ ਸੀ ਆਪਾਂ ਆਪਣੇ ਦੇਸ਼ 'ਚ ਹੀ ਵੇਚਦੇ ਸੀ, ਹੁਣ ਆਪਾਂ ਗਲੋਬਲਾਈਜ਼ ਤਰੀਕੇ ਨਾਲ ਵੇਚ ਸਕਦੇ, ਜਿਸ ਨਾਲ ਆਪਾਂ ਨੂੰ ਪੈਸਾ ਆਪਣੇ ਦੇਸ਼ ਦੇ ਵਿੱਚ ਆਉਂਦਾ, ਐਕਸਪੋਰਟ ਕਰ ਸਕਦੇ ਹਾਂ। ਠੀਕ ਹੈ, ਇਹਦੇ ਨਾਲ ਕੀ ਹੁੰਦਾ, ਆਪ ਆਪਣੇ ਬਿਜ਼ਨਸ 'ਚ ਹੋਰ ਜ਼ਿਆਦਾ ਫਾਇਦਾ ਕਮਾ ਸਕਦੇ ਹਾਂ। ਕਲੀਅਰ ਹੋ ਗਿਆ ਸਟੂਡੈਂਟਸ, ਪਰ ਇੰਨਾ ਜ਼ਰੂਰ ਹੈ ਇਹ ਪੁਆਇੰਟ ਦੇ ਵਿੱਚ ਕਿ ਐਕਸਪੋਰਟ ਨਾਲ ਆਪਾਂ ਨੂੰ ਸਰਵਾਈਵ ਵੀ ਕਰਨਾ ਪੈਂਦਾ, ਕਿਉਂਕਿ ਕੰਪੀਟੀਸ਼ਨ ਇੰਨਾ ਹਾਈ ਲੈਵਲ ਦਾ ਕਿ ਆਪਾਂ ਨੂੰ ਡਬਲ ਮਿਹਨਤ ਟ੍ਰਿਪਲ ਮਿਹਨਤ ਕਰਨੀ ਪੈਂਦੀ ਹੈ ਕਿ ਇਹਦੇ ਵਿੱਚ ਕਿ ਆਪਾਂ ਨੂੰ ਕੰਪੀਟੀਸ਼ਨ 'ਚ ਜੁੜੇ ਰਹਿਣ ਵਾਸਤੇ। ਉਸ ਤੋਂ ਬਾਅਦ ਨੈਕਸਟ ਪੁਆਇੰਟ, ਨੈਕਸਟ ਟੋਪਿਕ ਆਪਣਾ ਮੈਨੇਜਰਲ ਰਿਸਪੋਂਸ ਟੂ ਚੇਂਜ ਇਨ ਬਿਜ਼ਨਸ ਇਨਵਾਇਰਮੈਂਟ। ਮੈਨੇਜਰਲ ਰਿਸਪੋਂਸ ਕੀ ਰਹੇ ਨੇ ਬਿਜ਼ਨਸ ਇਨਵਾਇਰਮੈਂਟ ਨੂੰ ਚੇਂਜ ਕਰਨ ਦੇ ਵਿੱਚ? ਠੀਕ ਹੈ, ਹੁਣ ਬਿਜ਼ਨਸ ਇਨਵਾਇਰਮੈਂਟ ਚੇਂਜ ਹੋਣ ਨਾਲ ਮੈਨੇਜਰ ਡਾਈਵਰਸੀਫਿਕੇਸ਼ਨ, ਪਹਿਲਾ ਪੁਆਇੰਟ ਹੈ ਡਾਈਵਰਸੀਫਿਕੇਸ਼ਨ ਕੀ ਹੈ, ਦਾ ਫਸਟ ਰਿਸਪੋਂਸ ਇਨ ਆਫਟਰ ਨਿਊ ਪੋਲਿਸੀ ਇਨ ਦਾ ਕੰਪਨੀ ਆਰ ਗੋਇੰਗ ਫੋਰ ਡਾਈਵਰਸੀਫਿਕੇਸ਼ਨ। ਫੋਰ ਐਗਜ਼ਾਮਪਲ, ਸਟੇਟ ਓਨਡ ਵੀਲ ਸੈਡ ਦੈਟ ਵਿਦ ਨਿਊ ਵੇਵ ਆਫ ਇਕਨੋਮਿਕ ਚੇਂਜਸ ਵੀ ਵਿਲ ਡਾਈਵਰਸੀਫਾਈ ਅਵਰ ਪੋਰਟਫੋਲੀਓ ਦੈਟ ਵਿਲ ਇੰਕਲੂਡ ਸੋਲਰ ਐਨਰਜੀ, ਟਰਾਂਸਪੋਰਟੇਸ਼ਨ ਐਂਡ ਵਾਟਰ ਬਿਜ਼ਨਸ। ਈਵਨ ਕੰਪਨੀ ਲਾਈਕ ਰਿਲਾਇੰਸ, ਵੋਲਟਾਸ, ਐਲ ਜੀ, ਸੈਮਸੰਗ ਆਰ ਡਾਈਵਰਸੀਫਾਈ ਦੇਅਰ ਐਕਟੀਵਿਟੀ ਬਾਏ ਐਡਿੰਗ ਮੋਰ ਪ੍ਰੋਡਕਟ ਇਨ ਦੇਅਰ ਪੋਰਟਫੋਲੀਓ। ਹੁਣ ਡਾਈਵਰਸੀਫਾਈ ਕੀ ਹੁੰਦਾ, ਡਾਈਵਰਸੀਫਾਈ ਦਾ ਮਤਲਬ ਹੁੰਦਾ ਕਿ ਆਪਾਂ ਕਿਸੇ ਚੀਜ਼ ਨੂੰ ਡਾਈਵਰਸ ਕਰ ਦਿੰਦੇ ਹਾਂ। ਡਾਈਵਰਸ ਮਤਲਬ ਜੇ ਫਸਟ ਰਿਸਪੋਂਸ ਸੀਨ ਆਫਟਰ ਨਿਊ ਪੋਲਿਸੀ ਇਨ ਦਾ ਕੰਪਨੀ ਆਰ ਗੋਇੰਗ ਫੋਰ ਡਾਈਵਰਸੀਫਿਕੇਸ਼ਨ। ਪਤਾ ਲੱਗ ਗਿਆ ਸਟੂਡੈਂਟਸ, ਮਤਲਬ ਆਪਾਂ ਕੀ ਕਰਦੇ ਹਾਂ, ਕੋਈ ਵੀ ਪ੍ਰੋਡਕਟ ਨਵੀਂ ਪੋਲਿਸੀ ਲਿਆਉਂਦੇ ਹਾਂ, ਮਤਲਬ
ਆਪਾਂ ਹੁਣ ਦੇਖੋ ਜਿਵੇਂ ਵੀਲ ਹੈ, ਉਹਨੇ ਕੀ ਕੀਤਾ ਆਪਣੇ ਨਿਊ ਵੇਵ ਇਕਨੋਮਿਕ ਚੇਂਜਸ ਲਿਆਉਣ ਵਾਸਤੇ ਆਪਣਾ ਡਾਇਵਰਸ ਪੋਰਟਫੋਲੀਓ ਨੂੰ ਡਾਇਵਰਸੀਫਾਈ ਕਰ ਲਿਆ ਉਹਨੇ, ਉਹਦੇ ਵਿੱਚ ਇਨਕਲੂਡ ਕਰਤਾ ਸੋਲਰ ਐਨਰਜੀ, ਟਰਾਂਸਪੋਰਟੇਸ਼ਨ, ਵਾਟਰ ਬਿਜ਼ਨਸ, ਐਮੀ ਰਿਲਾਇੰਸ, ਬੋਲਟਾਸ, ਐਲ ਜੀ, ਸੈਮਸੰਗ ਨੇ ਆਪਣੀ ਐਕਟੀਵਿਟੀ ਨੂੰ ਹੋਰ ਇਨਕਲੂਡ ਕਰਕੇ ਹੋਰ ਨਵੇਂ ਪ੍ਰੋਡਕਟ ਉਹਦੇ ਵਿੱਚ ਇਨਕਲੂਡ ਕਰਤੇ। ਮਤਲਬ ਜਿਹੜੀ ਆ ਚੇਂਜਸ ਨੇ ਨਾ, ਇਹ ਆਪਾਂ ਜਿਹੜਾ ਕੰਮ ਕਰ ਰਹੇ ਹਾਂ ਉਹਦੇ ਵਿੱਚ ਨਵੇਂ ਨਵੇਂ ਪ੍ਰੋਡਕਟ ਹੋਰ ਐਡ ਕਰ ਦਿੰਦੇ ਹਾਂ, ਜਿਹਦੇ ਨਾਲ ਕੀ ਹੁੰਦਾ ਆਪਣੀ ਬਿਜ਼ਨਸ ਨੂੰ, ਮਤਲਬ ਆਪਾਂ ਦੂਸਰੇ ਬੰਦੇ ਨੂੰ ਕੰਪੀਟੀਸ਼ਨ ਦੇਣ ਵਾਸਤੇ ਆਪਾਂ ਹੋਰ ਜ਼ਿਆਦਾ ਮਤਲਬ ਕੰਪੀਟੀਸ਼ਨ ਦੇ ਵਿੱਚ ਹਾਈ ਲੈਵਲ ਦਾ ਕਰ ਸਕੀਏ, ਤਾਂ ਜੋ ਦੂਸਰਾ ਕੰਪਨੀਆਂ ਵੀ ਸੋਚਣ 'ਚ ਮਜਬੂਰ ਹੋ ਜਾਏ ਕਿ ਉਹ ਵਾਲੀ ਕੰਪਨੀ ਦਾ ਬੈਸਟ ਪੋਲਿਸੀਆਂ ਲਿਆ ਕੇ, ਨਵੀਂ ਪੋਲਿਸੀਆਂ ਲਿਆ ਕੇ ਕਸਟਮਰ ਨੂੰ ਹੋਰ ਅਟਰੈਕਟ ਕਰ ਰਹੀ ਹੈ। ਮਤਲਬ ਇਸ ਤਰੀਕੇ ਨਾਲ ਮੈਨੇਜਰ ਆਪਣੇ ਕੀ ਕਰਦੇ ਨੇ ਚੀਜ਼ਾਂ ਦੇ ਉੱਤੇ ਕੰਮ ਕਰਦੇ ਨੇ, ਉਹ ਡਾਇਵਰਸੀਫਾਈ ਕਰ ਦਿੰਦੇ ਨੇ, ਨਵੀਆਂ ਪੋਲਿਸੀਆਂ ਬਣਾ ਦਿੰਦੇ ਨੇ, ਐਡ ਕਰ ਦਿੰਦੇ ਨੇਗੇ। ਅਗਲਾ ਪੁਆਇੰਟ ਹੈਗਾ ਜੁਆਇੰਟ ਵੈਂਚਰ, ਕਲੈਬੋਰੇਟ ਕਰਨਾ ਅਤੇ ਕੰਸੋਲੀਡੇਟ ਕਰਨਾ। ਇਹਦਾ ਮਤਲਬ ਕੀ ਹੁੰਦਾ ਕਿ ਜੁਆਇੰਟ ਵੈਂਚਰ ਹੋ ਜਾਂਦੇ ਨੇ, ਮਤਲਬ ਦੋ ਕੰਪਨੀਆਂ ਜਾਂ ਦੋ ਫਰਮਾਂ ਆਪਸ 'ਚ ਮਿਲ ਕੇ ਕੰਮ ਕਰਨ ਲੱਗ ਜਾਂਦੀਆਂ ਨੇਗੀਆਂ, ਜਿਵੇਂ ਫੋਰਡ ਐਂਟਰ ਵਿਦ ਮਹਿੰਦਰਾ, ਇਹ ਸਾਰੀਆਂ ਐਂਟਰ ਹੋ ਜਾਂਦੀ ਇੱਕ ਦੂਸਰੇ ਨਾਲ। ਮਤਲਬ ਕੰਪੀਟੀਸ਼ਨ 'ਚ ਬਣੇ ਰਹਿਣ ਵਾਸਤੇ, ਬਿਜ਼ਨਸ 'ਚ ਲਗਾਤਾਰ ਚੇਂਜਸ ਹੋਣ ਵਾਸਤੇ ਕੰਪਨੀਆਂ ਆਪਸ 'ਚ ਕੀ ਕਰਦੀਆਂ ਨੇਗੀਆਂ, ਇੱਕ ਦੂਜੇ ਨਾਲ ਜੁੜ ਜਾਂਦੀਆਂ ਨੇਗੀਆਂ ਅਤੇ ਨਵੀਂ ਕੰਪਨੀ ਬਣਾ ਦੇ ਇੱਕ ਦੂਸਰੇ ਨਾਲ ਜੁੜ ਕੇ, ਜਿਸ ਨਾਲ ਕੀ ਹੁੰਦਾ ਇਹਨਾਂ ਦਾ ਬਿਜ਼ਨਸ ਹੋਰ ਹਾਈ ਪਾਵਰਫੁੱਲ ਹੋ ਜਾਂਦਾ, ਹੋਰ ਹਾਈ ਲੈਵਲ ਦਾ ਹੋ ਜਾਂਦਾ ਅਤੇ ਉਹ ਬਿਜ਼ਨਸ 'ਚ ਗਲੋਬਲਾਈਜੇਸ਼ਨ ਤਰੀਕੇ ਨਾਲ ਆਪਣੇ ਕੰਪੀਟੀਟਰ ਨੂੰ ਹੋਰ ਕੰਪੀਟੀਸ਼ਨ ਦੇ ਸਕਦੀਆਂ ਨੇ, ਜਿਸ ਵਜ੍ਹਾ ਨਾਲ ਉਹ ਆਪਣੀ ਮਾਰਕੀਟ ਦੇ ਵਿੱਚ ਕੰਪੀਟੀਸ਼ਨ 'ਚ ਬਣੀਆਂ ਰਹਿੰਦੀਆਂ ਨੇ। ਅੱਗੇ ਆਉਂਦਾ ਬ੍ਰਾਂਡ ਬਿਲਡਿੰਗ, ਬ੍ਰਾਂਡ ਬਿਲਡਿੰਗ ਆਪਣੇ ਜਿਹੜੀ ਵੀ ਗੁੱਡਵਿਲ ਹੁੰਦੀ ਹੈ, ਇਮੇਜ ਹੁੰਦੀ ਹੈ, ਉਹਨੂੰ ਹੋਰ ਉੱਚਾ ਚੱਕਦੇ ਨੇਗੇ, ਮਤਲਬ ਆਪਣੀ ਸੇਲ ਨੂੰ ਹੋਰ ਵਧਾਉਂਦੇ ਨੇ, ਐਡਵਰਟਾਈਜ਼ ਕਰਦੇ ਨੇ, ਸੇਲ ਪ੍ਰਮੋਟ ਕਰਦੇ ਨੇਗੇ, ਤਾਂ ਜੋ ਉਹਨਾਂ ਦੀ ਇਮੇਜ ਹੋਰ ਜ਼ਿਆਦਾ ਵਧੀਆ ਬਣੇ, ਕਸਟਮਰ ਉਹ ਚੀਜ਼ਾਂ ਨੂੰ ਜ਼ਿਆਦਾ ਖਰੀਦੇ, ਕਸਟਮਰ ਦੇ ਪ੍ਰਤੀ ਉਹ ਇਮੇਜ ਬਹੁਤ ਜ਼ਿਆਦਾ ਵਧੀਆ ਬਣੇ, ਆਪਣੇ ਮਤਲਬ ਆਪਣੇ ਬ੍ਰਾਂਡ ਨੂੰ ਦੀ ਬਿਲਡਿੰਗ ਤਿਆਰ ਕਰਦੇ, ਬਿਲਡਿੰਗ ਬਣਾਉਂਦੇ ਨੇ, ਬ੍ਰਾਂਡ ਦੀ ਬਿਲਡਿੰਗ, ਮਤਲਬ ਆਪਣੀ ਕੀ ਕਰਦੇ ਨੇਗੇ ਪ੍ਰੋਡਕਟ ਨੂੰ ਉੱਚਾ ਚੱਕਣ ਦੇ ਵਿੱਚ ਕੀ ਕਰਦੇ ਨੇ, ਹੈਲਪ ਕਰਦੇ ਨੇਗੇ, ਉਹਨੂੰ ਕਹਿੰਦੇ ਨੇ ਬ੍ਰਾਂਡ ਬਿਲਡਿੰਗ। ਅੱਗੇ ਆਉਂਦਾ ਯੂਜ਼ ਆਫ ਲੇਟੈਸਟ ਟੈਕਨੋਲੋਜੀ, ਫਿਰ ਉਹ ਜਿਹੜੇ ਮੈਨੇਜਰ ਰਿਸਪੋਂਸ ਕੀ ਕਰਦੇ ਨੇ ਇਹਨਾਂ ਚੀਜ਼ਾਂ ਵਾਸਤੇ, ਲੇਟੈਸਟ ਟੈਕਨੋਲੋਜੀ ਦੀ ਯੂਜ਼ ਕਰਦੇ ਨੇਗੇ, ਜਿਵੇਂ ਆਪਣੇ ਕੰਪੀਟੀਸ਼ਨ ਨੂੰ, ਕੰਪੀਟੀਟਰ ਜਿਹੜੇ ਹੁੰਦੇ ਨੇ ਕੰਪੀਟੀਸ਼ਨ ਦੇਣ ਵਾਸਤੇ ਆਪਣੇ ਹਰ ਆਪਣੇ ਪ੍ਰੋਡਕਟ ਨੂੰ ਇਸ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਲੇਟੈਸਟ ਟੂ ਲੇਟੈਸਟ ਟੈਕਨੋਲੋਜੀ ਨਾਲ, ਤਾਂ ਜੋ ਉਹ ਕੰਪੀਟੀਸ਼ਨ 'ਚ ਹੋਰ ਹਾਈ ਲੈਵਲ ਨਾਲ ਕੰਮ ਕਰ ਸਕਣ, ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਕਰ ਸਕਣ। ਅੱਗੇ ਆਉਂਦਾ ਇੰਪਰੂਵਡ ਕੰਪਨਸੇਸ਼ਨ ਲੈਵਲ, ਆਪਣੇ ਵਿਦ ਦਾ ਐਂਟਰੀ ਆਫ ਐਮ ਐਨ ਸੀ ਤੁਹਾਨੂੰ ਦੱਸ ਪਲੱਸ ਵਨ 'ਚ ਪੜ੍ਹਿਆ ਹੀ ਆ ਤੁਸੀਂ, ਮਲਟੀਨੈਸ਼ਨਲ ਕੰਪਨੀਜ਼, ਆਪਣੇ MNC ਦੇ ਆਉਣ ਨਾਲ ਕੀ ਹੁੰਦਾ ਇਜ਼ ਲੋਟ ਆਫ ਚੇਂਜ ਸੀਨ ਇਨ ਦਾ ਸੈਲਰੀ ਪੈਕੇਜ ਆਫ ਆਲ ਦਾ ਇੰਪਲੋਈ ਇਨ ਮੈਨੇਜਰ ਐਜ ਵੈਲ ਐਜ਼ ਟੈਕਨੀਕਲ ਸਰਵਿਸ, ਦਾ ਸਟਾਰਟਿੰਗ ਸੈਲਰੀ ਆਫ ਇੰਜੀਨੀਅਰ ਮੈਨੇਜਰ ਗ੍ਰੈਜੂਏਟ ਹੈਵ ਰੀਜ਼ਨ ਸਿਗਨੀਫਿਕੈਂਟਲੀ, ਕੰਪਨੀ ਆਰ ਫੋਲੋਇੰਗ ਪਰਫੋਰਮੈਂਸ ਲਾਈਕ ਬੋਨਸ ਸਕੀਮ, ਇਨਸੈਂਟਿਵ ਫੋਰ ਬੈਟਰ ਪਰਫੋਰਮੈਂਸ ਇਜ਼ ਬਿਕਮਿੰਗ ਕੋਮਨ। ਕਹਿੰਦੇ ਕੰਪੀਟੀਸ਼ਨ ਲੈਵਲ ਦੇ ਅਕੋਰਡਿੰਗ ਕੀ ਹੁੰਦਾ, ਉਹਨਾਂ ਨੂੰ ਬਹੁਤ ਸਾਰੀ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ ਕਿ ਸੈਲਰੀ ਮੈਨੇਜਰ ਦੀ ਕਿਵੇਂ ਆ, ਦੂਜੀ ਕੰਪਨੀਆਂ ਬਾਰੇ ਦੇਖਦੇ ਨੇਗੇ, ਉਸ ਹਿਸਾਬ ਨਾਲ ਉਹ ਆਪਣੇ ਕੰਪੀਟੀਸ਼ਨ ਲੈਵਲ ਨੂੰ ਇੰਪਰੂਵ ਕਰਦੇ ਨੇਗੇ, ਤਾਂ ਜੋ ਐਵੇਂ ਇੰਪਲੋਈ ਦੇ ਮਨ 'ਚ ਵੀ ਨਾ ਆਵੇ ਕਿ ਉੱਧਰ ਉਹਨਾਂ ਨੂੰ ਤਨਖਾਹ ਜ਼ਿਆਦਾ ਮਿਲ ਰਹੀ ਹੈ, ਇੱਧਰ ਘੱਟ ਮਿਲ ਰਹੀ ਹੈ, ਤਾਂ ਇਸ ਹਿਸਾਬ ਨਾਲ ਵੀ ਉਹ ਪੋਲਿਸੀਆਂ ਨਵੀਆਂ ਬਣਾਉਂਦੇ ਨੇਗੇ। ਕਸਟਮਰ ਫੋਕਸ, ਉਹਨਾਂ ਦਾ ਮੇਨ ਮਕਸਦ ਕਸਟਮਰ ਨੂੰ ਫੋਕਸ ਕਰਨਾ ਹੁੰਦਾ, ਮਤਲਬ ਜਿਹੜਾ ਪ੍ਰੋਡਕਟ ਉਹ ਵੇਚ ਰਹੇ ਨੇਗੇ ਉਹ ਪ੍ਰੋਡਕਟ ਕਸਟਮਰ ਉਸ ਪ੍ਰੋਡਕਟ ਤੋਂ ਪੂਰਾ ਸੈਟਿਸਫਾਈ ਹੈ ਜਾਂ ਨਹੀਂ ਹੈ, ਅਤੇ 24 ਘੰਟੇ ਸਰਵਿਸ ਦਿੰਦੇ ਨੇਗੇ, ਅਤੇ ਸ਼ਿਫਟਿੰਗ ਕਰਵਾਉਂਦੇ ਨੇ, ਮਤਲਬ ਜਿਹੜੇ ਪਰਸਨ ਕੰਮ ਕਰਦੇ ਨੇਗੇ ਕਿ ਹਾਂ ਵੀ 24 ਘੰਟੇ ਦੀ ਡਿਊਟੀਆਂ ਹੁੰਦੀਆਂ ਨੇਗੀਆਂ, ਠੀਕ ਹੈ, ਅਤੇ ਜਿਸ ਨਾਲ ਕਸਟਮਰ ਨੂੰ ਕਦੇ ਵੀ ਕੋਈ ਪ੍ਰੋਬਲਮ ਨਾ ਆਵੇ, ਕੋਈ ਵੀ ਜਗ੍ਹਾ ਜਿਸ ਟਾਈਮ